तन है मेरी जिंदड़ी है, जो गुण गावे हर प्रभ के रे राम। हुण आप जी ने सुखमी साहब की बाणी श्रवण की है। महाराज समझाते कि सुखमनी सुख अमृत प्रभ नाम, भगत जना के मन विश्राम। जदों गुरमुख प्यारे हो उस नाम दे विच साडा मन समा जांदा है, सुख महल विच पहुंच जांदा है, उदों इस नूं भगत कहिंदे ने। इह सुखां दी मणी है जो नाम है। इस करके महाराज समझाउंदे कहिंदे, मस्तक पदम द्वाले मणि, माहे निरंजन त्रै पवन धणी, पंच शब्द निरबैल वाजे, ढुलके चवर संख कण गाजे। ये जो पंजवें पातशाह ने सुखमनी साहब की बाणी उचारण की, जो ये साढ़े मस्तक के उपर जो मणि का प्रकाश है, इत्थे बैठ के उन्होंने उस अकाल पुरख के सन्मुख हो के इस बाणी का पाठ के उचारण किया। सानू भेज दिता कि असी गृहस्थी जीव जो उस मालक नूं भुल चुके हाँ, किस तरह इस गुरबाणी का आसरा लेके फिर उस आपते पिता परमात्मा नूं मिल सकते हैं। हुण महाराज सानू समझाउंदे भी जदों असी माता दे गर्भ विच सी, साडी उस नाम दे राही परमात्मा नाल लिव जुड़ी सी, जिस करके सानू उत्थे तत्ती वाह नहीं लगी, जिस नूं महाराज गुरबाणी भी समझाउंदे जैसे जनन जठर में प्राणी, रहता नाम उधार, आनंद करे सास सास मारे, ना पोहे अगनार। लेकिन जदों साडा इधर जन्म होया, साडा उस बाणी नालों नाम नालों विछोड़ा पै गया, मालक नूं असी भुल गए। जिस नूं महाराज गुरबाणी विच समझाउंदे कहिंदे, जै तन बाणी विसर जाए, ज्यों पक्का रोगी विलाए। साडा इधर जन्म हो गया, असी विराग कर लगे। महाराज फिर समझाउंदे कहिंदे, विचों गर्भे निकल आया, खसम वसार दुनी चित लाया। उस मालक नूं हौली हौली भुलना शुरू हो गया। महाराज कहिंदे, माता दे गर्भ दी अगन चो तां निकल आया, लेकिन इस माया दे गर्भ दी अगन विच पै गया। जिस नूं महाराज गुरबाणी विच समझाउंदे, जैसी अगन उधर माहे, तैसी बार माया, माया अगन सब एको जेही, करते खेल रचाया। इथे जो अगन है ये त्रैगुण, रजोगुण तमोगुण सतोगुण, ईर्खा निंदा चुगली दुबदा काम क्रोध लो मोह अहंकार, ये साडे मन नूं दुखी करदियां ने। इथों दे लोक पंजे जने काम क्रोध लो मोहंकार साडा विचारां दा टकरा करा के धड़ेबंदी कर दिंदे आ। जदों साडे विचार टकरा जांदे आ, असी अपना सोचना छड़ दिंदे आ। जिस नाल विचार टकराए हुंदे आ उस नूं फेल करन वास्ते सोचदे रहिंदे, उस नूं बेइज्जत करन वास्ते सोचदे रहिंदे। इस करके महाराज कहिंदे, इस काल ने आपदे पंजां दूतां दे राही अज सारे संसार नूं इक परिवार तो लैके धड़िआं विच वंड दित्ता है। हिंदू मुसलम सिख ईसाई भरा भरा दा धड़ा, नौ सस दा सहुरे जवाई दा, आंढ गुआंढ ते समाज विच धड़े। हुण महाराज समझाउंदे, जदों कि असीं सारे इक्को प्यो दे बच्चे, एक पिता एक के हम बारक, अवल अल्लाह नूर उपाया, कुदरत के सब बंदे, एक नूर ते सब जग उपजया, कौन पले को मंदे। लेकिन इन्हां पंजां ने साडे मनां नूं ऐसा खेल खिलाया, दोता पा दी।
ਤੇ ਦੁਬਦਾ ਨੂੰ ਬੌਰੀ ਕਹਿੰਦੇ ਆ, ਕਮਲੀ ਕਹਿੰਦੇ ਆ। ਦੁਬਦਾ ਬੌਰੀ ਮਨ ਭਰ ਆਇਆ, ਝੂਠੇ ਲਾਲਚ ਜਨਮ ਗਵਾਇਆ। ਹੁਣ ਗੁਰਮੁਖ ਪਿਆਰਿਓ ਕੀ ਹੋਇਆ, ਇਹਨਾਂ ਪੰਜਾਂ ਨੇ ਜਿਉਂ ਹੀ ਸਾਡਾ ਵਿਚਾਰਾਂ ਦਾ ਟਕਰਾਅ ਕਰਾਇਆ, ਸਾਡੇ ਧੜੇ ਬਣ ਗਏ। ਮਹਾਰਾਜ ਕੀ ਸਮਝਾਉਂਦੇ, ਕਲਯੁਗ ਮੇਂ ਧੜੇ ਪੰਜ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਕਹਿੰਦੇ ਇਹਨਾਂ ਪੰਜਾਂ ਨੇ ਸਾਰੇ ਸੰਸਾਰ ਨੂੰ ਧੜਿਆਂ ਵਿੱਚ ਵੰਡ ਦਿੱਤਾ, ਜਿਸ ਕਰਕੇ ਅੱਜ ਅਸੀਂ ਇੱਕ ਪਿਓ ਦੇ ਬੱਚੇ ਚਾਕੂ ਤੋਂ ਲੈ ਕੇ ਐਟਮ ਸ਼ਕਤੀ ਤੱਕ ਪਹੁੰਚ ਗਏ ਹਾਂ। ਮਹਾਰਾਜ ਕਹਿੰਦੇ ਫਿਰ ਜਿਨ੍ਹਾਂ ਜੀਵਾਂ ਤੇ ਕਿਰਪਾ ਕਰਦਾ ਨਾ, ਉਹਨਾਂ ਨੂੰ ਸਤ ਸੰਗਤ ਬਖਸ਼ਿਸ਼ ਕਰਦਾ ਹੈ, ਉਹ ਫਿਰ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਹਰੀ ਨੂੰ ਆਪਦਾ ਧੜਾ ਬਣਾ ਲੈਂਦੇ ਆ। ਮਹਾਰਾਜ ਕੀ ਸਮਝਾਉਂਦੇ, ਕਹਿੰਦੇ ਕਲਯੁਗ ਮੇਂ ਧੜੇ ਪੰਜ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਜਿਸ ਨੂੰ ਕਿਰਪਾ ਕਰੇ ਤੇ ਸਤ ਸੰਗ ਮਿਲਾਏ, ਹਮਰਾ ਹਰ ਧੜਾ ਜਿੰਨੇ ਧੜੇ ਸਭ ਗਵਾਏ। ਜਦੋਂ ਫਿਰ ਸਾਨੂੰ ਸਤ ਸੰਗਤ ਮਿਲ ਜਾਂਦੀ ਹੈ, ਫਿਰ ਸਾਨੂੰ ਭੇਤ ਲੱਗ ਜਾਂਦਾ, ਚਾਹੇ ਕੋਈ ਚੰਗਾ ਹੈ ਚਾਹੇ ਕੋਈ ਮਾੜਾ ਹੈ, ਸਭ ਦੇ ਅੰਦਰੋਂ ਬੈਠਾ ਹੈ। ਜਿਸ ਨੂੰ ਮਹਾਰਾਜ ਸਮਝਾਉਂਦੇ ਕਿ ਸਭ ਘਟ ਮੇਰੇ ਹੋ ਸਭਨਾ ਅੰਦਰ, ਜਿਸੇ ਖਵਾਈ ਤੇ ਸਕਾਉਣ ਕਹੇ, ਜਿਸੇ ਦਿਖਾਲਾ ਵਾਟੜੀ ਤਿਸੇ ਭੁਲਾਵੇ ਕੌਣ। ਇਸ ਕਰਕੇ ਫਿਰ ਗੁਰਮੁਖ ਪਿਆਰਿਓ, ਜਦੋਂ ਸਤਸੰਗਤ ਵਿੱਚ ਆਉਣੇ ਅਸੀਂ, ਮਹਾਰਾਜ ਨੇ ਫਿਰ ਸਤਸੰਗਤ ਦੀ ਨਿਸ਼ਾਨੀ ਦੱਸੀ ਹੈ ਵੀ ਸਤਸੰਗਤ ਕਹਿੰਦੇ ਕਿਹਨੂੰ ਆ। ਸਤਸੰਗਤ ਕੈਸੀ ਜਾਣੀਏ, ਜਿੱਥੇ ਇੱਕੋ ਨਾਮ ਵਖਾਣੀਏ। ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬਜਾਏ ਜੀਓ। ਉਹ ਜੋ ਨਾਮ ਹੈ, ਪਰਮਾਤਮਾ ਦੇ ਮੁੱਖ ਵਿੱਚੋਂ ਪ੍ਰਗਟ ਹੋ ਰਹੀ ਆਵਾਜ਼ ਹੈ, ਉਸ ਨੂੰ ਸਹਿਜ ਧੁਨ ਕਹਿੰਦੇ ਆ, ਅਨਹਦ ਨਾਦ ਕਹਿੰਦੇ ਆ, ਤੂਰ ਕਹਿੰਦੇ ਆ। ਤੇਰਾ ਮੁੱਖ ਸਹਾਵਾ ਜੀਓ, ਸਹਿਜ ਧੁਨ ਬਾਣੀ। ਜਦੋਂ ਸਾਡਾ ਮਨ ਉਸ ਨੂੰ ਸੁਣਦਾ ਤੇ ਫਿਰ ਉਹ ਹੁਕਮ ਵਿੱਚ ਹੁੰਦਾ, ਅੰਮ੍ਰਿਤ ਪੀਂਦਾ। ਜਦੋਂ ਉਸ ਨੂੰ ਭੁੱਲ ਜਾਂਦਾ, ਹੁਕਮ ਤੋਂ ਬਾਹਰ ਚਲਾ ਜਾਂਦਾ। ਜਿਸ ਤਰ੍ਹਾਂ ਸੰਸਾਰ ਦੇ ਮਾਤਾ ਪਿਤਾ ਤੇ ਮੁੱਖ ਚੋਂ ਨਿਕਲਿਆ ਹੋਇਆ ਬਚਨ ਬੱਚੇ ਵਾਸਤੇ ਹੁਕਮ ਹੁੰਦਾ, ਇਸੇ ਤਰ੍ਹਾਂ ਹੀ ਉਸ ਪਰਮਾਤਮਾ ਦੇ ਮੁੱਖ ਚੋਂ ਨਿਕਲਿਆ ਹੋਇਆ ਬਚਨ ਸਾਡੇ ਮਨ ਵਾਸਤੇ ਹੁਕਮ ਹੈ। ਲੇਕਿਨ ਇਹਨਾਂ ਪੰਜਾਂ ਨੇ ਧੜਿਆਂ ਵਿੱਚ ਵੰਡਣ ਕਰਕੇ ਅਸੀਂ ਉਸ ਨਾਮ ਨੂੰ ਭੁੱਲ ਗਏ, ਆਪਦੇ ਘਰ ਨੂੰ, ਨਿੱਜ ਮਹਿਲ, ਥਿਰਕਰ, ਦਰਗਾਹ ਨੂੰ ਭੁੱਲ ਗਏ। ਹੁਣ ਫਿਰ ਪੰਜਵੇਂ ਪਾਤਸ਼ਾਹ ਸਾਨੂੰ ਸਮਝਾਉਣ ਲੱਗੇ, ਕਹਿੰਦੇ ਪੁੱਤ, ਜੋ ਤੁਹਾਡੇ ਪਰਿਵਾਰ ਵਿੱਚ ਜਾਂ ਤੁਹਾਡੇ ਤਨ ਵਿੱਚ ਜਾਂ ਤੁਹਾਡੇ ਮਨ ਵਿੱਚ ਇਹਨਾਂ ਪੰਜਾਂ ਨੇ ਕਲੇਸ਼ ਪਾ ਦਿੱਤਾ ਹੈ, ਉਹਨੂੰ ਤੁਸੀਂ ਦੂਰ ਕਰਨ ਵਾਸਤੇ ਸਿਮਰਨ ਕਰੋ। ਮਹਾਰਾਜ ਕੀ ਸਮਝਾਉਂਦੇ, ਸਿਮਰੋ, ਸਿਮਰ ਸਿਮਰ ਸੁਖ ਪਾਓ, ਕੱਲ ਕਲੇਸ਼ ਤਨ ਮਾਹੀ ਮਿਟਾਓ। ਕਹਿੰਦੇ ਜਦੋਂ ਤੁਸੀਂ ਸਿਮਰਨ ਕਰੋਗੇ, ਕਲੇਸ਼ ਖਤਮ ਹੋ ਜਾਏਗਾ। ਅਸੀਂ ਫਿਰ ਬੇਨਤੀ ਕਰਦੇ, ਮਹਾਰਾਜ ਅਸੀਂ ਕਾਹਦਾ ਸਿਮਰਨ ਕਰੀਏ, ਕਿਵੇਂ ਕਰੀਏ, ਸਾਨੂੰ ਇਹ ਵੀ ਸਮਝਾ ਦਿਓ। ਮਹਾਰਾਜ ਫਿਰ ਸਾਨੂੰ ਸਮਝਾਉਂਦੇ ਵੀ ਜਦੋਂ ਤੋਂ ਪੰਜਾਬੀ ਸ਼ੁਰੂ ਹੋਈ ਹੈ, ਉਸ ਤੋਂ ਪਹਿਲਾਂ ਇਸ ਪਰਮਾਤਮਾ ਨੂੰ ਹਰੀ, ਰਾਮ, ਅੱਲਾ, ਠਾਕਰ, ਸਵਾਮੀ, ਕਿਰਪਾਲੂ, ਦਿਆਲੂ ਕਈ ਨਾਵਾਂ ਨਾਲ ਯਾਦ ਕੀਤਾ ਜਾਂਦਾ ਸੀ। ਲੇਕਿਨ ਗੁਰੂ ਨਾਨਕ ਦੇਵ ਜੀ ਨੇ ਉਸ ਪਰਮਾਤਮਾ ਨੂੰ ਵਾਹਿਗੁਰੂ ਵੀ ਕਿਹਾ। ਇਸ ਕਰਕੇ ਸਾਨੂੰ ਗੁਰੂ ਵੱਲੋਂ ਗੁਰਮੰਤਰ ਵਾਹਿਗੁਰੂ ਦਿੱਤਾ ਜਾਂਦਾ ਹੈ। ਭਾਈ ਗੁਰਦਾਸ ਜੀ ਸਮਝਾਉਂਦੇ ਕਿ ਵਾਹਿਗੁਰੂ ਗੁਰਮੰਤਰ ਹੈ, ਜਪ ਹੋਮੇ ਖੋਈ। ਤੇ ਫਿਰ ਅਸੀਂ ਬੇਨਤੀ ਕਰਦੇ, ਮਹਾਰਾਜ ਨੂੰ ਜਪਣਾ ਕਿਵੇਂ ਆ? ਉਹ ਕਹਿੰਦੇ ਪੁੱਤ, ਤੁਸੀਂ ਸਵਾਸ ਗ੍ਰਾਸ ਜਪੋ। ਜਦੋਂ ਸਾਹ ਅੰਦਰ ਜਾਂਦਾ, ਇਸ ਨੂੰ ਸਾਸ ਕਹਿੰਦੇ ਆ, ਨਾਭੀ ਤੱਕ ਜਾਂਦਾ, ਉੱਥੋਂ ਵਾਪਸ ਆ ਜਾਂਦਾ, ਬਾਹਰ ਨੂੰ ਆਉਂਦੇ ਨੂੰ ਗ੍ਰਾਸ ਕਹਿੰਦੇ ਆ। ਜਿੱਥੇ ਇਹ ਸਾਹ ਚੱਲਦਾ ਹੈ, ਇਹ ਸਵਾਸ ਚੱਲਦਾ, ਇਹਨੂੰ ਗੁਫਾ ਕਹਿੰਦੇ ਆ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਣ ਵਜਾਇਆ, ਵਜਾਇਆ ਵਾਜਾ ਪਵਣ ਨੌ ਦੁਆਰੇ ਪ੍ਰਗਟ ਕੀਏ, ਦਸਵੇਂ ਗੁਪਤ ਦਸਵਾਂ ਗੁਪਤ ਰਖਾਇਆ। ਕਹਿੰਦੇ ਜਦੋਂ ਇਸ ਪਵਣ ਦਾ, ਇਹ ਤੁਹਾਡੀਆਂ ਦੋ ਨਾਸਕਾਂ ਰਾਹੀਂ ਚੱਲਦੀ ਹੈ, ਜੇ ਤਾਂ ਬਰਾਬਰ ਚੱਲਦੀ ਰਹੇ, ਤੁਸੀਂ ਸਤੋ ਗੁਣੀ ਰਹਿੰਦੇ ਹੋ, ਤੁਹਾਡੇ ਅੰਦਰ ਜਾਤ, ਸਤ, ਸੰਤੋਖ, ਦਇਆ, ਨਿਮਰਤਾ, ਖਿਮਾ, ਸਹਿਣਸ਼ੀਲਤਾ ਹੁੰਦੀ ਹੈ।
ਜਦੋਂ ਇਹ ਸੱਜੇ ਪਾਸੇ ਜ਼ਿਆਦਾ ਹੀ ਵੱਧ ਜਾਂਦੀ ਹੈ, ਤੁਹਾਨੂੰ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ ਹੈ, ਤੁਸੀਂ ਤਮੋਗੁਣੀ ਹੋ ਜਾਂਦੇ ਹੋ। ਖੱਬੇ ਪਾਸੇ ਜ਼ਿਆਦਾ ਵੱਧ ਜਾਂਦੀ, ਤੁਸੀਂ ਰਜੋਗੁਣੀ ਹੋ ਜਾਂਦੇ ਹੋ, ਤੁਹਾਡੇ ਅੰਦਰ ਤ੍ਰਿਸ਼ਨਾ ਜ਼ਿਆਦਾ ਆ ਜਾਂਦੀ ਹੈ। ਇਸ ਕਰਕੇ ਕਹਿੰਦੇ ਇਸ ਪੌਣ ਦਾ ਤੁਸੀਂ ਵਿਗੜਿਆ ਹੋਇਆ ਸੰਤੁਲਨ ਠੀਕ ਕਰਨਾ। ਜਦੋਂ ਸਵਾਸ ਅੰਦਰ ਜਾਏ ਵਾਹਿ ਬੋਲ ਕੇ ਆਪਦੀ ਆਵਾਜ਼ ਨੂੰ ਸੁਣਨਾ, ਬਾਹਰ ਨੂੰ ਆਏ ਗੁਰੂ ਬੋਲ ਕੇ ਆਪਦੀ ਆਵਾਜ਼ ਨੂੰ ਸੁਣਨਾ। ਜਿਵੇਂ ਜਿਵੇਂ ਬੋਲੋਗੇ ਸੁਣੋਗੇ, ਤੁਹਾਡਾ ਮਨ ਜਿਹੜਾ ਸੁਖੀ ਹੁੰਦਾ ਜਾਏਗਾ। ਆਓ ਆਪਾਂ ਨਾਲ ਨਾਲ ਪ੍ਰੈਕਟੀਕਲ ਵੀ ਕਰੀ ਚੱਲੀਏ। ਨੇਤਰ ਬੰਦ ਰੱਖਣੇ ਆ ਜੀ, ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਪਿਆਰਿਓ ਆਪ ਜੀ ਇਸ ਤਰ੍ਹਾਂ ਸਿਮਰਨ ਕਰੋਗੇ, ਇਹ ਪਾਵਨ ਸਮ ਹੋ ਜਾਏਗੀ, ਤੁਹਾਡਾ ਮਨ ਸਹਿਜ ਚ ਪ੍ਰਵੇਸ਼ ਹੋ ਜਾਏਗਾ। ਆਪਾਂ ਨੂੰ ਨੀਂਦ ਆ ਜਾਇਆ ਕਰੇਗੀ, ਆਪਾਂ ਸੌਂ ਜਾਇਆ ਕਰਾਂਗੇ। ਜਦੋਂ ਫਿਰ ਜਾਗ ਆਏ, ਫਿਰ ਆਪਾਂ ਇਸੇ ਤਰ੍ਹਾਂ ਸਿਮਰਨ ਕਰਨਾ। ਜਦੋਂ ਤੁਸੀਂ ਇਹ ਸਿਮਰਨ ਹੀ ਕਰਨ ਲੱਗ ਪਏ ਨਾ, ਦੇਖੋ ਮਹਾਰਾਜ ਕੀ ਕਹਿੰਦੇ, ਕਹਿੰਦੇ ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿੱਧ। ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਇੱਥੋਂ ਤੱਕ ਕਿ ਮਹਾਰਾਜ ਕਹਿੰਦੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਭ ਤੋਂ ਉੱਚਾ ਹੈ। ਹੁਣ ਮਹਾਰਾਜ ਕਹਿੰਦੇ ਵੀ ਕਿਉਂ ਉੱਚਾ ਹੈ? ਸਾਡਾ ਗੁਰੂ ਗੁਰਬਾਣੀ ਹੈ, ਸਤਿਗੁਰ ਹੈ। ਮਹਾਰਾਜ ਕਹਿੰਦੇ ਵੀ ਕਈ ਜੀਵ ਨੇ ਜਿਹੜੇ ਵੇਦ ਸ਼ਾਸਤਰ ਖੜ ਦਰਸ਼ਨ ਜਾਂ ਗੁਰਬਾਣੀ ਨੂੰ ਪੜ੍ਹਦੇ ਨੇ, ਬਹੁਤ ਵੱਡੇ ਭਾਗਾਂ ਵਾਲੇ ਨੇ ਉਹ ਵੀ। ਕਈ ਜਿਹੜੇ ਨੇ ਪੜ੍ਹ ਕੇ ਜਾਂ ਸੁਣ ਕੇ ਉਹਨੂੰ ਵਿਚਾਰਦੇ ਨੇ ਅੱਗੇ, ਉਸ ਤੋਂ ਵੱਡੇ ਭਾਗਾਂ ਵਾਲੇ ਨੇ। ਕਈ ਜਿਹੜੇ ਪੜ੍ਹ ਸੁਣ ਕੇ ਵਿਚਾਰ ਕੇ ਉਹਨੂੰ ਮੰਨਦੇ ਨੇ, ਉਹ ਸਭ ਤੋਂ ਵੱਡੇ ਭਾਗਾਂ ਵਾਲੇ ਨੇ। ਇਸ ਕਰਕੇ ਹੁਣ ਤੁਸੀਂ ਸਿਮਰਨ ਕੀਤਾ, ਇਹ ਗੁਰਬਾਣੀ ਦੇ ਹੁਕਮ ਨੂੰ ਮੰਨਿਆ। ਮਹਾਰਾਜ ਕਹਿੰਦੇ ਗੁਰਮੁਖ ਗਿਆਨ ਇੱਕੋ ਹੈ ਜਾਤਾ, ਅਣਦਿਨ ਨਾਮ ਰਵੀਜੇ। ਮਹਾਰਾਜ ਫਿਰ ਸਾਨੂੰ ਹੋਰ ਵੀ ਸਮਝਾਉਂਦੇ ਨੇ, ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕੀ ਸਰਨਾ। ਇਸ ਕਰਕੇ ਗੁਰਬਾਣੀ ਸਾਡਾ ਗੁਰੂ ਹੈ, ਜੋ ਉਪਦੇਸ਼ ਗੁਰੂ ਕਰਦਾ ਉਸਨੂੰ ਅਸੀਂ ਮੰਨਣਾ ਹੁੰਦਾ ਹੈ। ਤੁਸੀਂ ਜੇਕਰ ਸੁੱਖ ਲੈਣਾ ਚਾਹੁੰਦੇ ਹੋ ਤੇ ਸੁਖਮਨੀ ਸਾਹਿਬ ਦੀ ਜਿਹੜੀ ਅਸ਼ਟਪਦੀ ਹੈ ਪਹਿਲੀ, ਉਹਨੂੰ ਵਿਚਾਰ ਲਿਓ ਵੀ ਜੇ ਸਿਮਰਨ ਕਰਾਂਗੇ ਤੇ ਇੰਨੇ ਸੁੱਖ ਮਿਲਣਗੇ। ਵੇਖੋ ਮਹਾਰਾਜ ਨੇ ਸੁੱਖ ਹੀ ਸੁੱਖ ਦੱਸੇ। ਫਿਰ ਕਹਿੰਦੇ ਜੇਕਰ ਤੁਸੀਂ ਸੰਗਤ ਦੇ ਵਿੱਚ ਜਾ ਕੇ ਸਿਮਰਨ ਕਰੋਗੇ ਫਿਰ ਕੀ ਹੋਏਗਾ? ਮਹਾਰਾਜ ਕਹਿੰਦੇ ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਕਹਿੰਦੇ ਪੁੱਤ ਲੋਕ ਪਰਲੋਕ ਦੇ ਖਜ਼ਾਨੇ ਮਿਲਣਗੇ, ਪਰਮਾਤਮਾ ਦੇ ਰੰਗ ਵਿੱਚ ਤੁਹਾਡਾ ਮਨ ਰੰਗਿਆ ਜਾਏਗਾ। ਇਸ ਕਰਕੇ ਗੁਰਮੁਖ ਪਿਆਰਿਓ, ਜਿਹੜੇ ਗੁਰਸਿੱਖ ਹੁੰਦੇ ਆ ਨਾ, ਉਹ ਸਤਿਗੁਰ ਦੇ ਨੌਕਰ ਹੁੰਦੇ ਆ, ਜੋ ਆਪਣਾ ਸਤਿਗੁਰ ਗੁਰਬਾਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉਹਨਾਂ ਨੇ ਕੀ ਕਰਨਾ ਹੁੰਦਾ ਹੈ? ਆਪਦੀ ਡਿਊਟੀ ਕਰਨੀ ਹੁੰਦੀ, ਸਾਨੂੰ ਗੁਰਮੰਤਰ ਜਪਣਾ ਸਿਖਾਉਣਾ ਹੁੰਦਾ ਹੈ। ਜਿਵੇਂ ਜ਼ਿਮੀਂਦਾਰ ਆਪਦੇ ਬੱਚੇ ਨੂੰ ਖੇਤੀ ਕਰਨਾ ਸਿਖਾ ਦਿੰਦਾ, ਉਹਦਾ ਗੁਜ਼ਾਰਾ ਚੱਲਦਾ ਰਹਿੰਦਾ। ਮਿਸਤਰੀ ਸਿੰਘ ਮਿਸਤਰੀ ਦਾ ਕੰਮ ਸਿਖਾ ਦਿੰਦਾ।
ਇਸੇ ਤਰ੍ਹਾਂ ਜੇਕਰ ਆਪਾਂ ਸ਼ਬਦ ਜਪਣਾ ਸਿੱਖ ਲਿਆ, ਮਹਾਰਾਜ ਕੀ ਕਹਿੰਦੇ ਨੇ, ਸਾਧੂ ਸੰਗ ਸਿਖਾਇਓ ਨਾਮ ਸਰਬ ਮਨੋਰਥ ਪੂਰਨ ਕਾਮ। ਕਹਿੰਦੇ ਲੋਕ ਪਰਲੋਕ ਦੇ ਸਾਰੇ ਹੀ ਮਨੋਰਥ ਪੂਰੇ ਹੋ ਜਾਂਦੇ ਆ। ਇਸ ਕਰਕੇ ਫਿਰ ਆਪਾਂ ਜਦੋਂ ਕੋਈ ਜਿਹੜੀ ਵੀ ਡਿਊਟੀ ਹੈ, ਖੇਤੀ, ਨੌਕਰੀ, ਦਿਹਾੜੀ, ਬਿਜ਼ਨਸ ਕਰਨਾ, ਨਾਲ ਨਾਲ ਸਿਮਰਨ ਕਰਨਾ। ਮਹਾਰਾਜ ਕਹਿੰਦੇ ਸਿਮਰ ਸਿਮਰ ਹਰ ਕਾਰਨ ਕਰਨਾ, ਕਦੇ ਕੋਈ ਘਾਟ ਨਹੀਂ ਆਏਗੀ, ਕਦੇ ਕੋਈ ਵਿਘਨ ਨਹੀਂ ਲੱਗੇਗਾ। ਹੁਣ ਸਿਮਰਨ ਤੋਂ ਅੱਗੇ ਜਿਵੇਂ ਆਪਾਂ ਨੂੰ ਮਹਾਰਾਜ ਸਮਝਾਉਂਦੇ ਆ, ਸਿਮਰਨ ਕਰਦਿਆਂ ਕਰਦਿਆਂ ਆਪਾਂ ਸੌਂ ਗਏ, ਫਿਰ ਜਾ ਗਏ, ਫਿਰ ਸਿਮਰਨ ਕਰਨ ਲੱਗ ਪਏ, ਫਿਰ ਜਿੱਥੇ ਜਾ ਕੇ ਆਪਾਂ ਨੂੰ ਨੀਂਦ ਆਉਂਦੀ ਹੈ, ਫਿਰ ਸਾਡਾ ਮਨ ਸੁੰਨ 'ਚ ਸਮਾਏਗਾ ਨਹੀਂ, ਉੱਥੋਂ ਜਾਗ ਪਏਗਾ। ਜਦੋਂ ਜਾਗੇਗਾ, ਮਹਾਰਾਜ ਕੀ ਸਮਝਾਉਂਦੇ, ਉਪਜੇ ਸਹਿਜ ਗਿਆਨ ਮਤ ਜਾਗੇ, ਗੁਰ ਪ੍ਰਸ਼ਾਦੀ ਅੰਤਰ ਲਿਵ ਲਾਗੇ। ਕਹਿੰਦੇ ਫਿਰ ਉਹਦੀ ਅੰਦਰ ਲਿਵ ਲੱਗੇਗੀ, ਕੀ ਹੋਏਗਾ, ਉਸਨੂੰ ਅੰਦਰੋਂ ਨਾਮ ਸੁਣੇਗਾ। ਮਹਾਰਾਜ ਸਮਝਾਉਂਦੇ ਵੀ ਜਦੋਂ ਅਸੀਂ ਦਰ ਤੇ ਪਹੁੰਚਦੇ ਹਾਂ ਨਾ, ਉੱਥੋਂ ਨਾਮ ਪ੍ਰਗਟ ਹੁੰਦਾ ਹੈ, ਉੱਥੋਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ, ਜਿਵੇਂ ਸੁੰਨਸਾਨ 'ਚ ਜਾਈਏ ਆਪਾਂ, ਬਿੰਡਿਆਂ ਦੀ ਆਵਾਜ਼ ਆਉਂਦੀ ਹੈ, ਚਿੜੀਆਂ ਚੀ ਚੀ ਕਰਦੀਆਂ, ਸੰਖ ਦੀ ਆਵਾਜ਼ ਹੈ, ਘੜਿਆਲ ਦੀ ਆਵਾਜ਼ ਹੈ, ਜਾਂ ਬੱਚੀਆਂ ਆਪਣੀਆਂ ਝਾਂਜਰ ਪਾਉਂਦੀਆਂ, ਉਸ ਤਰ੍ਹਾਂ ਕਈ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ। ਲੇਕਿਨ ਉਹ ਅਨਹਦ ਆਵਾਜ਼ਾਂ ਨੇ ਜਿਹਨੂੰ ਅਸੀਂ ਬੋਲ ਨਹੀਂ ਸਕਦੇ, ਸਿਰਫ ਸੁਣ ਸਕਦੇ ਹਾਂ, ਉਹਨਾਂ ਨੂੰ ਹਨੇਰੇ ਸ਼ਬਦ ਕਹਿੰਦੇ ਆ। ਮਹਾਰਾਜ ਸਮਝਾਉਂਦੇ, ਕਹਿੰਦੇ ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਹਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀਂ ਕਰ ਤੇਰੇ। ਫਿਰ ਆਪਾਂ ਉਹਨਾਂ ਨੂੰ ਸੁਣਨਾ ਸ਼ੁਰੂ ਕਰਾਂਗੇ, ਸੁਣਦਿਆਂ ਸੁਣਦਿਆਂ ਆਪਾਂ ਨੂੰ ਫਿਰ ਨੀਂਦ ਆਊਗੀ, ਵਾਰ ਵਾਰ ਆਪਾਂ ਸਮਾਵਾਂਗੇ, ਫਿਰ ਅੱਗੇ ਨਾਦ ਪ੍ਰਗਟ ਹੋਏਗਾ, ਸਹਿਜ ਧੁਨ ਪ੍ਰਗਟ ਹੋਏਗੀ, ਉਹਦੇ ਵਿੱਚ ਜਦੋਂ ਆਪਾਂ ਸਮਾਵਾਂਗੇ, ਉਹ ਬੜੀ ਮਿੱਠੀ ਆਵਾਜ਼ ਹੈ, ਬੜੀ ਪਿਆਰੀ ਆਵਾਜ਼ ਹੈ, ਜਿਹਨੂੰ ਮਹਾਰਾਜ ਕਹਿੰਦੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਬਹੁਤ ਪਿਆਰੀ ਆਵਾਜ਼ ਹੈ, ਉਹ ਖਿੱਚ ਲੈਂਦੀ ਹੈ ਮਨ ਨੂੰ ਆਪਦੇ ਵੱਲ ਨੂੰ। ਉਹਦੇ ਵਿੱਚੋਂ ਗੁਰਮੁਖ ਪਿਆਰਿਓ ਅੰਮ੍ਰਿਤ ਪੈਦਾ ਹੁੰਦਾ, ਜਿਵੇਂ ਆਪਾਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਦੇ ਹਾਂ, ਉਹਦਾ ਸਵਾਦ ਮਿੱਠਾ ਹੁੰਦਾ, ਇਸੇ ਤਰ੍ਹਾਂ ਹੀ ਉਹਦਾ ਸਵਾਦ ਬਹੁਤ ਮਿੱਠਾ ਹੁੰਦਾ। ਜਿਸ ਤਰ੍ਹਾਂ ਦਾ ਅਸੀਂ ਅੰਮ੍ਰਿਤ ਦਾ ਸਵਾਦ ਹੁੰਦਾ ਬਾਹਰ ਛਕਦੇ ਹਾਂ, ਉਹੀ ਅੰਦਰ ਹੁੰਦਾ। ਇਸ ਕਰਕੇ ਮਹਾਰਾਜ ਕਹਿੰਦੇ ਵੀ ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾ ਹੈ। ਉਹ ਫਿਰ ਗੁਰਮੁਖ ਪਿਆਰਿਓ ਜਦੋਂ ਅਸੀਂ ਉਸ ਅੰਮ੍ਰਿਤ ਨੂੰ ਪੀਂਦੇ ਹਾਂ ਅੰਦਰੋਂ, ਸਾਡੇ ਮਨ ਦਾ ਉਦੋਂ ਜਿਹੜਾ ਹੈ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਕਿ ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਪਵ ਖੰਡਾ ਹੈ, ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਫਿਰ ਆਪਾਂ ਉਸ ਨਾਮ ਨੂੰ ਸੁਣੀ ਜਾਣਾ, ਅੰਮ੍ਰਿਤ ਨੂੰ ਪੀ ਜਾਣਾ, ਭਗਤੀ ਸ਼ੁਰੂ ਹੋ ਗਈ, ਕੰਮ ਕਾਰ ਕੀਤਾ, ਵਿਹਲੇ ਹੋਏ ਸੰਗਤ ਕੀਤੀ, ਨਹੀਂ ਤਾਂ ਫਿਰ ਘਰੇ ਬੈਠ ਕੇ ਸੁਣਨ ਲੱਗ ਪਏ। ਸੁਣਦਿਆਂ ਸੁਣਦਿਆਂ ਕੀ ਹੋਏਗਾ, ਸਾਡਾ ਮਨ ਹੋਰ ਸਹਿਜ ਵਿੱਚ ਤੁਰਿਆ ਜਾਏਗਾ। ਮਹਾਰਾਜ ਕਹਿੰਦੇ ਉਹ ਨਾਮ ਸਾਡਾ ਆਧਾਰ ਬਣ ਜਾਊਗਾ, ਜਦੋਂ ਨਾਮ ਆਧਾਰ ਬਣ ਗਿਆ ਫਿਰ ਕੀ ਹੋਏਗਾ, ਅਸੀਂ ਰੋਜ਼ ਪੜ੍ਹਦੇ ਹਾਂ, ਮਹਾਰਾਜ ਸਮਝਾਉਂਦੇ ਕਹਿੰਦੇ ਸਾਚਾ ਨਾਮ ਮੇਰਾ ਆਧਾਰ ਹੋ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਦੇਖੋ ਗੁਰਮੁਖੋ, ਗੁਰਬਾਣੀ ਗੁਰੂ ਸਾਨੂੰ ਕਿੰਨਾ ਵਧੀਆ ਭੇਜ ਦੇ ਰਹੇ ਨੇ, ਕਹਿੰਦੇ ਪੁੱਤ ਹਰ ਇੱਕ ਜੀਵੇ ਚਾਹੁੰਦਾ ਹੈ ਵੀ ਮੇਰੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਣ, ਸਾਰੇ ਮੇਰੇ ਕੋਲ ਸੁੱਖ ਹੋਣ। ਇਸ ਕਰਕੇ ਉਹ ਸਮਝਾਉਂਦੇ ਫਿਰ ਪੁੱਤ ਨਾਮ ਨੂੰ ਆਧਾਰ ਬਣਾਓ, ਸਾਚਾ ਨਾਮ ਮੇਰਾ ਆਧਾਰ ਹੋ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁੱਖ ਮਨ ਆਏ ਵਸਿਆ, ਜਿਨ ਇੱਛਾ ਸਭ ਭਜਾਈਆਂ। ਤੇ ਉਹ ਨਾਮ ਆਪਣੇ ਅੰਦਰ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ। ਜਦੋਂ ਤੁਹਾਨੂੰ ਸੁਣੇਗਾ ਫਿਰ ਸਾਰੇ ਸ਼ੰਕੇ ਦੂਰ ਹੋ ਜਾਂਦੇ ਆ। ਇਸ ਕਰਕੇ ਆਪਾਂ ਸੰਗਤ ਕਰਿਆ ਕਰਨੀ ਆ। ਚਲੋ ਬੜੇ ਸੁਆਬ ਨਾਲ ਅੱਜ ਮੌਕਾ ਮਿਲਿਆ, ਆਹ ਹੁਣ 24 ਤਰੀਕ ਤੋਂ ਸ਼ਾਮ ਤੋਂ ਲੈ ਕੇ 31 ਸੁਬਹਾ ਤੱਕ ਛੁੱਟੀਆਂ ਹੁੰਦੀਆਂ ਬੱਚਿਆਂ ਨੂੰ ਵੀ। ਆਪਣਾ ਇੱਥੇ ਝੋਗ ਟਹਿਲ ਸਿੰਘ ਪਿੰਡ ਦੇ ਨਾਲ ਹੀ ਮਾਛੀਵਾੜਾ ਪਿੰਡ ਹੈ, ਉੱਥੇ ਗੁਰੂ ਘਰ ਹੈ, ਗੁਰਦੁਆਰਾ ਗੁਰੂ ਤੇਗ ਬਹਾਦਰ ਸਿਮਰਨ ਦੁਆਰ, ਉੱਥੇ 8 ਦਿਨ ਦਾ ਇਹ ਸਮਾਗਮ ਹੈ, ਸੰਗਤ ਦੇ ਰਹਿਣ ਦਾ ਪ੍ਰਬੰਧ ਹੁੰਦਾ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਿਹੜੇ ਤੁਸੀਂ ਪਹੁੰਚ ਸਕਦੇ ਹੋ ਪਹੁੰਚਿਓ, ਮਨ ਸਹਿਜ ਪ੍ਰਵੇਸ਼ ਹੋ ਜਾਏਗਾ, ਸ਼ਬਦ ਨਾਲ ਜੁੜ ਜਾਏਗਾ,
उस तो बाद जो भी अगे पूछना गुरबाणी गुरु नूं पूछो ते एक सिख बन के गुरसिख बन के गुरबाणी दा अगे प्रचार करिए आपां सारे तां जो इस संसार दे विच शांति आ सके। गुरु नानक दे घर दी शिक्षा जिवें जिवें अगे जाएगी मारे कहिंदे फैले विद्या चानण होए, फिर लोगों को ज्ञान आएगा भी असीं इत्थों दे रहण वाले नहीं, स्वास परमात्मा दे रहा जिहदे नाल साडा जीवन रिजक उह पैदा कर रहा, तो फिर झगड़ा किस काम का कादे वास्ते, जदों देण वाला ही हो सब कुछ, दद्दा दाता एक है सब को देवन हार, तो फिर रौला किस सकदा गलदा। रौला तो इन्हां पंजां दा है, काम क्रोध लोभ अहंकार कहत कबीर, पंच को झगड़ा झगड़त जन्म गवाया। फिर सानू समझ आ जी भी असी संसार का कर्म तो करना ही है परिवार को पालन वास्ते, लेकिन असली काम साडा की है जिस वास्ते असी आए हैं। महाराज गुरबाणी भी समझाउंदे भई प्राप्त मानुख देहुरिया गोबिंद मिलन की ए तेरी बरिया, अवर काज तेरे किते नाकाम, मिल साध संगत भज केवल नाम। उस गोबिंद नू वाहिगुरु नू आपां मिलना है। तो हुण गुरबाणी गुरु सानू दृढ़ करा रहे ने पुत जिहड़ा तुहाडा पिता है ना परमात्मा वो प्रकाश रूप है, उहदा कोई रंग रूप रेख पेख नहीं, रूप ना रेख ना रंग किश त्रैगुण ते प्रभ भिन्न, तिसे बजाए नानका जिस होवे सो प्रसन्न। जदों आप जी इस तरह बोलोगे ना जी वाह गुरु अंदरों नाम प्रगट हो जाएगा ते सामने तुहानू परमात्मा दिसना शुरू हो जाएगा, प्रकाश रूप शीशे वांगू साफ। जिवें आपां कार चलाउणे आ जां ऐनक लाउणे आ ना, उहदे विच जी आपां अगे देखदे आ आपां शीशे वल नहीं ख्याल करदे, अगे दिखदा है, जे ख्याल करिए तां शीशा दिसदा है। इस तरह साडे सामने सब तो पहलां असीं अखां खोलदे सार ही सामने परमात्मा हुंदा, लेकिन साडा मन सुत्ता होण करके सानूं दिसदा नहीं। जिहनूं महाराज कहिंदे तीही गुणी संसार भरम सुत्ता, सुत्या रहण विहाणी। ते जदों आपां सिमरन करांगे वाह गुरु मन जाग पूगा। महाराज कहिंदे सिमर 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 गुर अपना सोया मन जगाई, फिर आपां इहनूं देखना शुरू करांगे। महाराज कहिंदे दोए दोए लोचन पेखां हो हर बिन अवरना देखां, फिर सानूं हर एक दे नज़र अंदर नज़र आएगा। जिस तरह भाई कन्हैया जी इस अवस्था 'च पहुँच गए तो सब नूं जल छका रहे सी, शिकायत होण ते जो सामने वार्तालाप होई वो कहिंदे महाराज मैनूं तां सारे अंदर तुसीं दिसदे हो ते तुहाडा रूप प्रकाश रूपी दिसदा सब दे अंदर, ते मैं जल छकाई जाना। ते महाराज ने नाल मलम पट्टी देती भी शाबाश ये भी करी चल। इस करके जदों असीं जाग पाँगे फिर सानूं कोई हिंदू मुसलिम सिख ईसाई कुछ नहीं रह जाएगा, इस आकार तो आपां उपर उठ जाएंगे, क्योंकि तो एक घर है माया पिता दे माता पिता दे संजोग नाल बनिया, इस तो उपर है निज मैल थिर घर वो साडा घर है, उत्थों शब्द प्रगट हुंदा है नाम, जिहनूं महाराज कहिंदे नौ दर ठाके धाव तरहाए, दसवें निज घर वासा पाए, उत्थे अनहद शब्द वजे दिन राती गुरमती शब्द सुनावने। उत्थे शब्द नूं सुणांगे अमृत पीवांगे ऐ तृप्त हो जाएंगे। जिस तरह गुरमुख प्यारिओ देखो प्यास लगी है, प्यास का हल सिर्फ पानी है, होर कोई चीज़ का हल नहीं, प्यास पानी नाल ही बुझदी है। तो जिहड़ी तृष्णा है ना ये सिर्फ नाम नाल बुझदी, होर कोई हल नहीं है। चाहे आपां सारी सृष्टि का राज भी ले लिए, महाराज की कहिंदे है सगल सृष्ट को राजा दुखिया, हर का नाम जपत होए सुखिया। ये तृष्णा ने बुझना अमृत दे नाल, ते ये अमृत पैदा हुंदा नाम दे विचों। इस करके गुरबाणी गुरु का फैसला है तृष्णा बूझे हर के नाम। बस इस करके जदों भी सतगुर दे सन्मुख हुंदे हो इको बेनती करया करो सच्चे पातशाह, विनतुद होर जे मंगणा सिर दुखां के दुख, देहो नाम संतोखिया उतरे मन की भुख। जेकर आपां नूं नाम मिल गया फिर की होएगा, जिस तरह देखो अज अपने बच्चे का विआह का कारज है, एक खुशी है परिवार दे विच खुशी है, इहनूं असीं एक खुशी कहिंदे हां। ते महाराज पता की कहिंदे, कहिंदे लख खुशियां पातशाहियां जे सतगुर नदर करे
ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ। ਕਹਿੰਦੇ ਲੱਖਾਂ ਹੀ ਖੁਸ਼ੀਆਂ ਨਾਲ ਪਾਤਸ਼ਾਹੀਆਂ ਵੀ। ਇਸ ਕਰਕੇ ਆਪਾਂ ਨੂੰ ਹੁਣ ਇੱਕ ਖੁਸ਼ੀ ਬਖਸ਼ਿਸ਼ ਕੀਤੀ, ਤਾਂ ਕਰਕੇ ਆਪਾਂ ਸਤਿਗੁਰ ਦਾ ਸ਼ੁਕਰੀਆ ਅਦਾ ਕਰ ਰਹੇ। ਮਹਾਰਾਜ ਧੰਨ ਹੈ ਤੂੰ ਜੇ ਕਿਰਪਾ ਕਰਕੇ ਤੂੰ ਇਹ ਦਿਨ ਸਾਡੇ ਤੇ ਲਿਆਂਦਾ ਹੈ। ਠੀਕ ਹੈ। ਤੇ ਮਹਾਰਾਜ ਕਹਿੰਦੇ ਪੁੱਤ ਚਲੋ ਅੱਜ ਮੈਂ ਖੁਸ਼ੀ ਦੇ ਮੌਕੇ ਤੁਹਾਡੇ ਘਰ ਆਇਆ ਤੇ ਤੁਹਾਨੂੰ ਖੁਸ਼ੀਆਂ ਦੇ ਖਜ਼ਾਨੇ ਦੀ ਦੱਸ ਪਾ ਦਿੰਦਾ ਵੀ ਤੁਹਾਡੇ ਅੰਦਰ ਨਾਮ ਹੈ, ਤੁਸੀਂ ਉਹਦੇ ਨਾਲ ਜੁੜੋ, ਸੰਗਤ ਕਰੋ ਤੇ ਫਿਰ ਲੱਖਾਂ ਹੀ ਖੁਸ਼ੀਆਂ ਨਾਲ ਪੁੱਤ ਮੈਂ ਪਾਤਸ਼ਾਹੀਆਂ ਹੀ ਬਖਸ਼ੂੰਗਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ। ਫਿਰ ਉਹ ਕੀ ਕਰਦਾ ਹੈ, ਜਿਹਨੂੰ ਪਾਤਸ਼ਾਹੀਆਂ ਬਖਸ਼ਦਾ ਹੈ ਉਹਨੂੰ ਆਪਦੀ ਸਿਫਤ ਸਲਾਹ ਤੇ ਲਾ ਦਿੰਦਾ ਹੈ। ਮਹਾਰਾਜ ਕੀ ਸਮਝਾਉਂਦੇ, ਕਹਿੰਦੇ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਕਿਉਂਕਿ ਸਾਰੀ ਸ੍ਰਿਸ਼ਟੀ ਦਾ ਮੁਖੀ ਉਹ ਪਰਮਾਤਮਾ ਹੈ, ਜਦੋਂ ਅਸੀਂ ਉਹਦੀ ਸਿਫਤ ਸਲਾਹ ਕਰਦੇ ਹਾਂ ਹਰ ਥਾਂ ਤੇ ਮੌਜੂਦ ਹੈ। ਮਹਾਰਾਜ ਕਹਿੰਦੇ ਸੁਣਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਿਹਾ ਭਰਪੂਰੇ ਬਿਰਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਦੂਰੇ। ਇਸ ਕਰਕੇ ਜੀ ਸਰਦਾਰ ਰੇਸ਼ਮ ਸਿੰਘ ਜੀ ਨਾਲ ਆਪਣਾ ਪਿਆਰ ਹੈ ਕਾਫੀ, ਤੁਹਾਨੂੰ ਬੇਨਤੀ ਕਰਦੇ ਹਾਂ ਆਪਣਾ ਆਪਦਾ ਜੋ ਪ੍ਰੈਕਟੀਕਲ ਹੈ, ਕਿਉਂਕਿ ਹੁਣ ਮੈਂ ਪੁਲਿਸ ਦੇ ਵਿੱਚ ਸੀਗਾ ASI ਇੱਥੇ ਗੁਰੂ ਸਾਹਿਬ ਲੱਗਾ ਰਿਹਾ ਬਹੁਤ ਚਿਰ। 2012 ਤੋਂ ਬਾਅਦ 2012 'ਚ ਭਾਈ ਸਾਹਿਬ ਨੇ ਮੈਨੂੰ ਕਹਿਤਾ ਤੁਸੀਂ ਪੈਨਸ਼ਨ ਲੈ ਲਓ ਪੁੱਤ ਅਤੇ ਪ੍ਰਚਾਰ ਸ਼ੁਰੂ ਕਰ ਦਿਉ ਫਰੀਦਕੋਟ ਤੋਂ। 13 'ਚ ਪੈਨਸ਼ਨ ਲੈ ਲਈ ਅਤੇ ਹੁਣ ਜੋ ਸੁੱਖ ਮੈਨੂੰ ਹੈ ਉਹ ਮੈਂ ਚਾਹੁੰਦਾ ਕਿ ਤੁਸੀਂ ਵੀ ਮੇਰੇ ਭੈਣ ਭਰਾ ਹੋ ਅਤੇ ਇਸੇ ਸਤਿਗੁਰ ਦੇ ਬੱਚੇ ਹੋ, ਉਹ ਹੀ ਖਜ਼ਾਨਾ ਤੁਹਾਡੇ ਅੰਦਰ ਹੈ। ਜੇ ਮੰਨ ਲਓ ਪਹਿਲਾਂ ਆਪਣੇ ਇੱਥੇ ਬੋਰ ਨਹੀਂ ਸੀ ਹੁੰਦੇ, ਮੀਂਹ ਤੇ ਫਸਲ ਹੁੰਦੀ, ਹੌਲੀ ਹੌਲੀ ਕੱਸੀ ਦਾ ਪਾਣੀ ਆ ਗਿਆ। ਜਦੋਂ ਕਿਸੇ ਇੱਕ ਜ਼ਿਮੀਂਦਾਰ ਨੇ ਬੋਰ ਲਾ ਲਿਆ, ਉਹਨੇ ਕਿਹਾ ਵੀ ਧਰਤੀ ਵਿੱਚ ਪਾਣੀ ਹੈ, ਪਤਾ ਲੱਗਿਆ ਹੈ ਨਾ, ਪਹਿਲਾਂ ਖੂਹ ਲੱਗੇ ਫਿਰ ਬੋਰ ਲੱਗੇ। ਉਹ ਜਾ ਕੇ ਅੱਗੇ ਸਲਾਹ ਦਿੰਦਾ ਆਪਦੇ ਰਿਸ਼ਤੇਦਾਰਾਂ ਨੂੰ ਵੀ ਤੁਸੀਂ ਵੀ ਕਰ ਲਓ ਯਾਰ, ਸੋਹਣੀ ਫਸਲ ਹੋ ਜੂਗੀ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਵੀ ਤੁਸੀਂ ਗੁਰਮੰਤਰ ਤਾਂ ਜਪੋ, ਬੋਰ ਤਾਂ ਕਰੋ, ਦੇਖੋ ਖਜ਼ਾਨਾ ਤੁਹਾਡੇ ਅੰਦਰ ਪਿਆ। ਮਹਾਰਾਜ ਕੀ ਸਮਝਾਉਂਦੇ, ਕਹਿੰਦੇ ਇਹ ਮਨ ਮੇਰਿਆ ਅੰਤਰ ਤੇਰੇ ਨਿਦਾਨ ਹੈ, ਨਿਦਾਨ ਖਜ਼ਾਨੇ ਨੂੰ ਕਹਿੰਦੇ, ਬਾਹਰ ਬਸਤ ਨਾ ਭਾਲ। ਕਹਿੰਦੇ ਪੁੱਤ ਅੰਦਰੋਂ ਖਜ਼ਾਨਾ ਖੋਜੋ ਤਾਂ ਸਹੀ ਤੁਸੀਂ, ਜਿਵੇਂ ਆਪਾਂ ਹੁਣ ਪਾਣੀ ਕੱਢ ਲਿਆ ਧਰਤੀ ਚੋਂ, ਇਵੇਂ ਸਰੀਰ ਵੀ ਧਰਤੀ ਹੈ। ਮਹਾਰਾਜ ਕਹਿੰਦੇ ਧਰਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਬੀਓ, ਇਹ ਨਾਮ ਦਾ ਬੀਜ ਬੀਜਿਆ ਹੋਇਆ। ਤੁਸੀਂ ਪ੍ਰੈਕਟੀਕਲ ਕਰੋ, ਜੇ ਤੁਸੀਂ ਇਸ ਤਰ੍ਹਾਂ ਬੋਲੋਗੇ ਨਾ ਵਾਹਿਗੁਰੂ ਵਾਹਿਗੁਰੂ, ਤੁਸੀਂ ਦੇਖੋ ਤੁਹਾਡੀ ਰਸਨਾ ਜਿਹੜੀ ਆ ਉਹ ਮਿੱਠੀ ਹੋਣੀ ਸ਼ੁਰੂ ਹੋ ਜਾਏਗੀ, ਅੰਮ੍ਰਿਤ ਆਉਣਾ ਸ਼ੁਰੂ ਹੋ ਜਾਏਗਾ, ਮਾਰੀ ਕਿਰਪਾ ਹੋਏਗੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਇੱਕ ਹਫ਼ਤੇ ਵਾਸਤੇ ਤੁਸੀਂ ਆ ਜਾਓ ਉੱਥੇ, ਦੇਖੋ ਸੋਫਟਵੇਅਰ ਹੀ ਚੇਂਜ ਹੋ ਜਾਏਗਾ, ਮਹਾਰਾਜ ਦੀ ਕਿਰਪਾ, ਤੁਹਾਡੀ ਬੋਲ ਬਾਣੀ ਹੀ ਚੇਂਜ ਹੋ ਜਾਏਗੀ। ਐਸਾ ਇਸ ਗੁਰੂ ਗੁਰਬਾਣੀ ਦਾ ਪ੍ਰਤਾਪ ਹੈ, ਐਸਾ ਸਮਰੱਥ ਹੈ ਆਪਣਾ ਗੁਰੂ। ਤੁਸੀਂ ਦੇਖੋ ਵੀ ਦਸਵੇਂ ਪਾਤਸ਼ਾਹ ਨੇ ਸਰਬੰਸ ਵਾਰ ਕੇ ਛੋਟੇ ਛੋਟੇ ਬੱਚੇ, ਫਿਰ ਸਾਨੂੰ ਇਹਨਾਂ ਦੇ ਲੜ ਲਾਇਆ। ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਦੋਂ ਆਪਾਂ ਇਹਨਾਂ ਦੇ ਬਚਨ ਨੂੰ ਮੰਨਾਂਗੇ ਸੁੱਖ ਹੀ ਸੁੱਖ ਆ। ਤੁਸੀਂ ਮਾਤਾ ਪਿਤਾ ਦੇ ਦਾਦੇ ਦਾਦੀ ਦੇ ਬਚਨ ਨੂੰ ਮੰਨ ਕੇ ਦੇਖ ਲਓ, ਸੰਸਾਰ ਦੇ ਸੁੱਖ ਨੇ, ਸੰਸਾਰ ਦਾ ਗਿਆਨ ਦੇਣਗੇ ਪੁੱਤ ਬਚ ਕੇ, ਇਸ ਆਹ ਮਾੜਾ ਕੰਮ ਹੈ ਇਹ ਨਹੀਂ ਕਰਨਾ। ਅਤੇ ਸਤਿਗੁਰ ਸਾਨੂੰ ਵਾਰ ਵਾਰ ਸਮਝਾਉਂਦਾ ਜਿਵੇਂ ਮਾਂ ਪਿਓ ਸਮਝਾਉਂਦਾ, ਅਤੇ ਜਦੋਂ ਆਪਾਂ ਇਹਨਾਂ ਦਾ ਬਚਨ ਮੰਨਣਾ ਸ਼ੁਰੂ ਕਰ ਲਿਆ ਸੁਖੀ। ਅਤੇ ਗੁਰਮੁਖ ਪਿਆਰਿਓ ਐਸਾ ਸਤਿਗੁਰ ਵੱਡੇ ਭਾਗਾਂ ਨਾਲ ਮਿਲਦਾ ਹੈ, ਕਰਮ ਵਾਲੇ ਆਪਾਂ, ਜਦੋਂ ਆਪਾਂ ਨੂੰ ਹੁਣ ਮਾਣ ਸਜਾਮਾ ਇਹ ਮਿਲਿਆ ਅਤੇ ਵਾਰ ਵਾਰ ਮਾਣ ਸਜਾਮਾ ਨਹੀਂ ਮਿਲਦਾ। ਮਹਾਰਾਜ ਕਹਿੰਦੇ ਚਰਿੰਕਾਲ ਭਈ ਦੁਰਲੱਭ ਦੇ ਨਾਮ ਵਿਹੂਣੀ ਹੋਈ ਖੇ, ਪਸ਼ ਪ੍ਰੇਤ ਮੁਗ ਤੇ ਬੁਰੀ ਤਿਸ ਨਾ ਬੂਝੇ ਜਿੰਨੇ ਸ਼੍ਰੀ। ਜਿਸ ਦਿਨ ਤੋਂ ਆਪਾਂ ਪਰਮਾਤਮਾ ਨੂੰ ਦੇਖਾਂਗੇ, ਨਾਮ ਨਾਲ ਜੁੜਾਂਗੇ ਅਤੇ ਗੁਰਮੁਖ ਪਿਆਰਿਓ ਉਦਨ ਆਪਣਾ ਜੀਵਨ ਸ਼ੁਰੂ ਹੋਣਾ। ਮਹਾਰਾਜ ਕੀ ਕਹਿੰਦੇ, ਜੀਵਨ ਤੋਂ ਗਣੀਏ ਜਾਂ ਹਰ ਪੇਖਾ, ਉਹਨਾਂ ਚਿਰ ਅਸੀਂ ਸੁਪਨਾ ਦੇਖ ਰਹੇ ਹਾਂ ਵੀ ਆਹ ਮੇਰਾ ਪਰਿਵਾਰ ਹੈ, ਮੇਰੀ ਜ਼ਮੀਨ ਜਾਇਦਾਦ ਕੋਠੀ ਕਾਰ ਹੈ, ਰੋਜ਼ ਰਾਤ ਨੂੰ ਛੱਡ ਕੇ ਤੁਰ ਜਾਂਦੇ, ਸੁਬਾਹ ਫਿਰ ਸੌਂ ਜਾਂਦੇ ਆ ਕੇ ਇੱਥੇ। ਅਤੇ ਮਹਾਰਾਜ ਕਹਿੰਦੇ ਪੁੱਤ ਜਾਗੋ, ਜਾਗ ਲਿਓ ਰੇ ਮਣਾ ਜਾਗ ਲਿਓ, ਕਹਾਂ ਗਾਫਲ ਸੋਇਆ, ਉੱਠ ਪੁੱਤ ਸੁੱਤਿਆ ਪਿਆ ਸਮਾਂ ਲੰਘ ਜਾਂਦਾ। ਇੱਕ ਪਾਣੀ ਦੀ ਵਾਰੀ ਲੰਘ ਜੇ ਨਾ ਜੀ ਤਾਂ ਪਛਤਾਉਣਾ ਪੈਂਦਾ। ਅਤੇ ਮਹਾਰਾਜ ਕਹਿੰਦੇ ਪੁੱਤ ਇਹ ਤਾਂ ਮਾਨਸ ਜੰਮ ਹੈ, ਵਿਅਰਥ ਜਾ ਰਿਹਾ, ਇਸ ਕਰਕੇ ਆਪਾਂ ਪਹਿਲਾਂ ਇਹ ਕੰਮ ਕਰ ਲਈਏ ਨਾਲ ਨਾਲ, ਉਸ ਤੋਂ ਬਾਅਦ ਜਿਹੜਾ ਰਹਿੰਦਾ ਜੀਵਨ ਹੈ ਉਹ ਸਾਡਾ ਇੱਕ ਸੁਹਾਗਣ ਵਾਲਾ ਹੋਏਗਾ। ਇੱਕ ਦੁਹਾਗਣ ਹੁੰਦੀ, ਇੱਕ ਸੁਹਾਗਣ।
ਸੁਹਾਗਣ ਜਿਹੜੀ ਪਤੀ ਦੇ ਹੁਕਮ 'ਚ ਹੁੰਦੀ ਹੈ, ਜੋ ਮਰਜ਼ੀ ਲਾਏ ਪਾਏ ਸ਼ਿੰਗਾਰ ਕਰੇ, ਉਹਦੀ ਇੱਛਾ, ਉਹਨੂੰ ਕੋਈ ਨਹੀਂ ਰੋਕਦਾ, ਕਿਉਂਕਿ ਉਹ ਪਤੀ ਵਾਲੀ ਹੈ। ਜੇ ਕੁਆਰੀ ਕੰਨਿਆ ਸ਼ਿੰਗਾਰ ਕਰੇ ਤਾਂ ਲੋਕ ਨਹੀਂ ਅੱਛਾ ਸਮਝਦੇ। ਇਸੇ ਤਰ੍ਹਾਂ ਜਿਹੜਾ ਮਨਮੁੱਖ ਹੈ, ਉਹਦਾ ਕੋਈ ਜੀਵਨ ਨਹੀਂ ਹੁੰਦਾ, ਦੁਆਗਣ ਵਾਲਾ ਜੀਵਨ ਹੈ। ਅਤੇ ਗੁਰਮੁਖ ਉਹਦੇ ਹੁਕਮ 'ਚ ਹੈ, ਸਾਹਮਣੇ ਹੈ, ਜੋ ਵੀ ਲੋੜ ਨੂੰ ਉਹ ਤੋਂ ਮੰਗ ਲਓ, ਸਮਰੱਥ ਹੈ ਸਾਡਾ ਪਿਤਾ, ਕਹਿੰਦੇ ਜੋ ਮੰਗੇ ਠਾਕਰ ਆਪਣੇ ਤੇ, ਸੋਈ ਸੋਈ ਦੇ ਰਹੇ। ਉਹ ਹੈ ਹੀ ਨਹੀਂ ਕੋਈ ਜਗ੍ਹਾ ਜਿੱਥੇ ਨਾ ਹੋਵੇ। ਇਸ ਕਰਕੇ ਹਰ ਜਗ੍ਹਾ 'ਤੇ ਉਹ ਭਰਪੂਰ ਹੈ, ਪਰਿਪੂਰ ਹੈ। ਸੋ ਗੁਰਮੁਖ ਪਿਆਰੇ, ਉਹ ਇਹੀ ਆਪਣੇ ਜੀਵਨ ਦਾ ਮਕਸਦ ਹੈ ਕਿ ਆਪਾਂ ਉਸ ਪਰਮਾਤਮਾ ਨੂੰ ਮਿਲਣਾ। ਅਤੇ ਉਹ ਸਾਡੇ ਤੋਂ ਦੂਰ ਨਹੀਂ, ਆ ਦੇਖੋ ਸਵਾਸ ਦੇ ਰਿਹਾ। ਇਹੋ ਜਿਹਾ ਗੁਰੂ ਕਿਤੇ ਮਿਲੂਗਾ ਜਿਹੜਾ ਇਹ ਦੱਸ ਰਿਹਾ ਹੈ ਵੀ ਪੁੱਤ ਆਪੇ ਕਰਤਾ ਕਰ ਕਰ ਦੇਖੇ ਦਿੰਦਾ ਸਾਸ ਗਰਾਹਾ ਹੈ। ਦੇਖੋ ਸਵਾਸ ਗਰਾਸ ਦੇ ਕੇ ਜਿੰਦਾ ਰੱਖ ਰਿਹਾ। ਅਤੇ ਕਹਿੰਦੇ ਇਹਨੂੰ ਦੇਖੋ, ਇਹ ਤੇ ਧਿਆਨ ਤਾਂ ਧਰੋ। ਕਹਿੰਦੇ ਜਿਵੇਂ ਜਿਵੇਂ ਦੇਖੋਗੇ ਇਹ ਤੁਹਾਡੇ ਨਾਲ ਗੱਲਾਂ ਕਰੇਗਾ, ਇਹਦੀ ਆਵਾਜ਼ ਤੁਹਾਨੂੰ ਸੁਣੇਗੀ, ਨਾਦ ਆਪਣੇ ਕੰਨਾਂ 'ਚ ਸੁਣਨਾ ਸ਼ੁਰੂ ਹੋ ਜਾਏਗਾ। ਮਹਾਰਾਜ ਕਹਿੰਦੇ ਲੋਇਨ ਰੱਤੇ ਲੋਇਨੀ ਕੰਨੀ ਸੁਰਤ ਸਮਾਏ, ਸੁਖ ਦੁੱਖ ਲਾਗੇ ਨਹੀਂ ਆਏਗਾ। ਇਸ ਕਰਕੇ ਬੇਨਤੀ ਹੈ ਜੀ, ਕੋਸ਼ਿਸ਼ ਕਰੀਏ ਆਪਾਂ ਸਾਰੇ ਭੈਣ ਭਰਾ ਰਲ ਕੇ ਇਸ ਗੁਰਬਾਣੀ ਗੁਰੂ ਦੇ ਹੁਕਮ ਨੂੰ ਮੰਨ ਕੇ ਅੱਗੇ ਜਿੱਥੇ ਬੈਠੇ ਉੱਠੋ, ਸਿਮਰਨ ਕਰਾਓ। ਸਭ ਤੋਂ ਭਲਾ ਕਾਰਜ ਹੈ ਜੇ ਕਿਸੇ ਨੂੰ ਆਪਾਂ ਗੁਰਮੰਤਰ ਸਿਖਾ ਦਈਏ ਨਾ। ਭਾਈ ਗੁਰਦਾਸ ਜੀ ਕਹਿੰਦੇ ਹੈ ਵੀ ਸਮਝੋ ਸੱਤ ਮੰਦਰ ਸੋਨੇ ਦੇ ਬਣਾ ਕੇ ਦਾਨ ਕਰਦੇ, ਠੀਕ ਹੈ ਜੀ। ਅਤੇ ਆਪਣਾ ਆਪਾਂ ਨੌਕਰ ਹੈ ਇਹਨਾਂ ਦੇ। ਜੇ ਦਸਵੇਂ ਪਾਤਸ਼ਾਹ ਇਹ ਕੁਰਬਾਨੀ ਗੁਰੂ ਨਾਨਕ ਦਾ ਘਰ ਨਾ ਕਰਦਾ, ਅੱਜ ਨਾ ਤਾਂ ਆਪਣੇ ਕੋਲ ਜ਼ਮੀਨਾਂ ਹੋਣੀਆਂ ਸੀ, ਨਾ ਦੁਕਾਨਾਂ ਹੋਣੀਆਂ ਸੀ, ਕੁਛ ਨਹੀਂ ਸੀ ਹੋਣਾ। ਆਪਾਂ ਇੱਕ ਦਿਹਾੜੀਦਾਰ ਹੋਣਾ ਸੀ ਸਿਰਫ, ਬਸ ਇਹੋ ਜਿਹੀ ਉਦੋਂ ਬਾਦਸ਼ਾਹੀ ਸੀ ਲੋਕਾਂ ਦੀ। ਲੇਕਿਨ ਦਸਵੇਂ ਪਾਤਸ਼ਾਹ ਨੇ ਐਸੀ ਕਲਾ ਖੇਡੀ, ਗੁਰਮ ਪਿਆਰਿਓ ਆਪਾਂ ਨੂੰ ਸਰਦਾਰ ਬਣਾਤਾ ਉਹਨਾਂ ਨੇ। ਹੁਣ ਸਾਡੇ ਹੱਥੋਂ ਸਰਦਾਰੀ ਕਿਉਂ ਖੁਸਦੀ ਜਾ ਰਹੀ ਹੈ ਕਿ ਅਸੀਂ ਨਾਮ ਨੂੰ ਭੁੱਲ ਗਏ, ਅਸੀਂ ਪਰਮਾਤਮਾ ਨੂੰ ਭੁੱਲ ਗਏ, ਤਾਂ ਕਰਕੇ ਅਸੀਂ ਖੁਆਰ ਹੋ ਰਹੇ ਹਾਂ, ਠੀਕ ਹੈ ਜੀ। ਅੱਜ ਤਾਂ ਅਸੀਂ ਖੁਆਰ ਹੋ ਰਹੇ ਹਾਂ ਅਤੇ ਵਾਪਸ ਫਿਰ ਪਿਓ ਦੇ ਗੋਡੇ ਨਾਲ ਲੱਗ ਜਾਈਏ, ਕਿੱਡੀ ਗੱਲ ਹੈ। ਅਤੇ ਸਭ ਕੁਛ ਇਹਦੇ ਕੋਲ, ਇਹਦੇ ਕੋਲ ਕਿਹੜੀ ਘਾਟ ਹੈ, ਫਿਰ ਰਾਜ ਬਖਸ਼ ਦੇਗਾ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ, ਕਿਸੇ ਦਾ ਕੋਈ ਔਗਰ ਨਹੀਂ ਦੇਖਣਾ, ਆਪਦੇ ਅੰਦਰ ਝਾਤੀ ਮਾਰਨੀ ਫਰੀਦਾ। ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪਣੇ ਗਰਬਾਨ ਮੇਂ ਸਿਰ ਨੀਵਾਂ ਕਰ ਦੇਖ। ਜਦੋਂ ਆਪਾਂ ਇਸ ਅਵਸਥਾ ਵਿੱਚ ਆ ਜਾਵਾਂਗੇ ਫਿਰ ਔਗਣ ਕੋਈ ਦਿਸੇਗਾ ਹੀ ਨਹੀਂ। ਜਦੋਂ ਗੁਰਬਾਣੀ ਦਾ ਆਪਾਂ ਚਾਨਣ ਪਾਲੀਏ ਨਾ ਨੇਤਰੀ ਜੀ, ਫਿਰ ਤੁਸੀਂ ਦੇਖੋ ਜਿਹੜਾ ਜੀਵ, ਚਾਹੇ ਉਹ ਇਸਤਰੀ ਹੈ ਚਾਹੇ ਉਹ ਗੁਰਮੁਖ ਹੈ, ਆਪਦੇ ਧਰਮ ਤੋਂ ਗਿਰਜੇ ਨੂੰ ਵੇਸਵਾ ਕਹਿੰਦੇ ਆ। ਲੇਕਿਨ ਗੁਰੂ ਗੁਰਬਾਣੀ ਐਸਾ ਗਿਆਨ ਦਾ ਅੰਜਨ ਸਾਡੇ ਨੇਤਰਾਂ 'ਚ ਪਾਉਂਦੇ ਆ, ਇਹ ਕਹਿੰਦੇ ਪੁੱਤ ਵੇਸਵਾ ਪਤਾ ਕਿਹਨੂੰ ਬਣਾਉਂਦੇ ਆ? ਵੇਸਵਾ ਉਹਨੂੰ ਬਣਾਉਂਦੇ ਆ ਜਿਹੜਾ ਪਿਛਲੇ ਜਨਮ 'ਚ ਆਦਮੀ ਹੋਵੇ ਲੇਕਿਨ ਪਰਮਾਤਮਾ ਨੂੰ ਨਾ ਮਿਲੇ, ਸਿਮਰ ਨਾ ਕਰੇ। ਉਹਦੀ ਵਾਰੀ ਆਪਦੀ ਇਸਤਰੀ ਤੋਂ ਪਹਿਲਾਂ ਆ ਜਾਏ। ਅਤੇ ਜਦੋਂ ਜੀਵ ਦੇਹ ਛੱਡਦਾ ਤਾਂ ਇਸਤਰੀ ਵਿਚਾਰੀ ਵਿਰਾਗ ਕਰਦੀ, ਉਹਦਾ ਧਿਆਨ ਇਸਤਰੀ ਚਲੇ ਜਾਂਦਾ। ਤਾਂ ਕਰਕੇ ਕਹਿੰਦੇ ਅੰਤ ਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮੇਂ ਜੋ ਮਰੇ, ਵੇਸਵਾ ਜੂਨ ਮੇਂ ਵੱਲ ਵੱਲ ਉਤਰੇ। ਅਤੇ ਜਦੋਂ ਸਾਨੂੰ ਆ ਗਿਆ ਗਿਆਨ ਤਾਂ ਅਸੀਂ ਹੱਥ ਬੰਨਣੇ, ਮਹਾਰਾਜ ਕਿਰਪਾ ਰੱਖਿਓ ਕਿਤੇ ਸਾਡੀ ਨੈਸੀ ਵਸਤਾ, ਫਿਰ ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ। ਅਗਿਆਨੀ ਅਸੀਂ ਉਹਨਾਂ ਚਿਰ ਜਿੰਨਾ ਚਿਰ ਸਾਡਾ ਮਨ ਸੁੱਤਾ ਹੈ। ਜਦੋਂ ਮਨ ਜਾਗ ਪਿਆ, ਮਨ ਦੀ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ, ਉਹਨੂੰ ਪਤਾ ਹੁੰਦਾ ਵੀ ਇਹ ਜੀਵ ਐਸਾ ਕਾਰਜ ਕਿਉਂ ਕਰਦਾ, ਤਾਂ ਪਿਛਲੇ ਜਨਮਾਂ ਦਾ ਸਿਸਟਮ ਹੈ ਬਸ। ਅਤੇ ਆਪਾਂ ਉਲਟਾ ਸਹਿਜ 'ਚ ਆ ਜਾਂਦੇ, ਮਹਾਰਾਜ ਸਾਡੇ 'ਤੇ ਕਿਰਪਾ ਰੱਖੀ, ਅਤੇ ਇਹ ਵੀ ਤੇਰਾ ਬੱਚਾ ਹੈ ਜੀ, ਇਹ 'ਤੇ ਵੀ ਕਿਰਪਾ ਕਰ ਦਿਓ। ਭਲਾ ਹੀ ਜਿੱਥੇ ਬਹੀਏ ਭਲਾ ਕਹੀਏ, ਝੋਲ ਅੰਮ੍ਰਿਤ ਪੀਜੇ ਫਿਰ ਅੰਮ੍ਰਿਤ ਆਏਗਾ ਅੰਦਰੋਂ। ਅੰਮ੍ਰਿਤ ਇੱਕ ਐਸਾ ਨਸ਼ਾ ਹੈ, ਮਹਾਰਾਜ ਕਹਿੰਦੇ ਨਾਨਕ ਨਾਮ ਰੱਤੇ ਸੇ ਸੱਚ ਅਮਲੀ। ਹਰ ਵੇਲੇ ਨਾਮ ਖੁਮਾਰੀ ਜਿਵੇਂ ਪੜ੍ਹਦੇ ਨਾ ਇਤਿਹਾਸ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਫਿਰ ਉਹਦੀ ਉਸਤਤ ਜਿੱਥੇ ਬੈਠੋ ਉਹਦੇ ਗੁਣ ਗਾਓ। ਜੇ ਬਾਬਾ ਕਬੀਰ ਜੀ ਕਹਿੰਦੇ ਵੀ ਉਹ ਸਾਨੂੰ ਉਹਨੇ ਸਾਡੇ ਮੁੱਖ ਨੂੰ ਪਿਆਲਾ ਲਾ ਰੱਖਿਆ ਪਾਉਣ ਦਾ, ਉਹ ਅੰਮ੍ਰਿਤ ਦੇਈ ਜਾਂਦਾ, ਅਸੀਂ ਉਹਦੇ ਗੁਣ ਗਾਈ ਜਾਂਦੇ, ਠੀਕ ਹੈ ਜੀ। ਪਿਓ ਪੁੱਤ ਦਾ ਰਿਸ਼ਤਾ ਹੈ। ਸੋ ਆਪਾਂ ਸਾਰੇ ਇੱਕੋ ਪਿਓ ਦੇ ਬੱਚੇ ਹਾਂ, ਸਾਰੇ ਰਲ ਕੇ ਉਹਨੂੰ ਯਾਦ ਕਰੀਏ ਅਤੇ ਸਦਾ ਵਾਸਤੇ ਸੁਖੀ ਹੋ ਜਾਵਾਂਗੇ। ਸੋ ਹੁਣ ਸਮਾਂ ਹੋ ਗਿਆ ਜੀ, ਠੀਕ ਹੈ ਜੀ, 11:30 ਹੋ ਗਏ, ਬਹੁਤ ਹੈ, ਠੀਕ ਹੈ। ਅਤੇ ਇੰਨੇ ਵਿਚਾਰ ਕਰਦੇ ਹਾਂ, ਕੋਈ ਐਸਾ ਸ਼ਬਦ ਬੋਲਿਆ ਗਿਆ ਹੋਵੇ ਜਿਹਦੇ ਨਾਲ ਕਿਸੇ ਭੈਣ ਜਾਂ ਕਿਸੇ ਗੁਰਮੁਖ ਦੇ ਮਨ ਨੂੰ ਕੋਈ ਠੇਸ ਲੱਗੀ ਹੋਵੇ, ਅਤੇ ਦਾਸ ਖਿਮਾ ਦਾ ਜਾਚਕ ਹੈ ਜੀ, ਬਖਸ਼ ਦੇਣ। ਆਪਣਾ ਅਸੀਂ ਇਸ਼ਤਿਹਾਰ ਵੀ ਲੈ ਕੇ ਆਏ ਹਾਂ ਉਸ ਸਮਾਗਮ ਦੇ, ਤੁਹਾਨੂੰ ਦੇਵਾਂਗੇ, ਤੁਸੀਂ ਆਪ ਆ ਸਕਦੇ ਹੋ, ਬਹੁਤ ਅੱਛੀ ਗੱਲ ਹੈ। ਨਹੀਂ ਤਾਂ ਜੇ ਕੋਈ ਹੋਰ ਆ ਸਕਦਾ ਉਹਨੂੰ ਦੇ ਦਿਓ ਵੀ ਪਹੁੰਚ ਜੇ ਵਿਚਾਰਾ,
इलाहा ही है। जिन्ना भी कोई संगत करे महाराज का नाम जिन्ना जपया जाए संसार दे विच शांति आउंदी है। महाराज कहिंदे भलो समो सिमरन की बरिया, जदों तो सिमरन हुंदा समझो भले समय की निशानी है। सो आओ हुण 2 मिनट वास्ते सिमरन करके आपां फिर समाप्ति करते हैं। आओ करो जी शुरू। वाह गुरु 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 गुरु वाह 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 वाहिगुरु जी का खालसा वाहिगुरु जी।